ਸਤਿ ਸ਼੍ਰੀ ਅਕਾਲ। ਨਿਊਜ਼ 18 ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਮਰਿਤ ਵਿਰਦੀ। ਸਵਾਗਤ ਹੈ ਸਾਡੇ ਖਾਸ ਪ੍ਰੋਗਰਾਮ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਉਸ ਸਮੱਸਿਆ ਦੀ ਗੱਲ ਕਰਾਂਗੇ ਜਿਹੜੀ ਅੱਗੋਂ ਹੋਰ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ, ਜਿਹੜੀ ਅੱਗੋਂ ਕਈ ਬਿਮਾਰੀਆਂ ਦੀ ਵਜ੍ਹਾ ਬਣਦੀ ਹੈ। ਕਈ ਬਿਮਾਰੀਆਂ ਦੀ ਜੜ ਉਸ ਨੂੰ ਕਿਹਾ ਜਾਂਦਾ ਹੈ ਮੋਟਾਪਾ, ਓਬੈਸਿਟੀ, ਓਵਰਵੇਟ। ਇਹ ਸਾਰੀਆਂ ਉਹ ਚੀਜ਼ਾਂ ਜਿਹਦੇ ਨਾਲ ਅੱਜ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਮੱਸਿਆਵਾਂ ਬਹੁਤ ਸਾਰੀਆਂ ਨੇ। ਮੋਟਾਪੇ ਨੂੰ ਕਿਹਾ ਜਾਂਦਾ ਕਿ ਬਿਮਾਰੀਆਂ ਦੀ ਜੜ ਹੁੰਦੀ ਹੈ। ਇਹਦੇ ਨਾਲ ਕਿਹੜੀਆਂ-ਕਿਹੜੀਆਂ ਹੋਰ ਬਿਮਾਰੀਆਂ ਹੁੰਦੀਆਂ ਨੇ, ਡਾਇਬੀਟੀਜ਼ ਦਾ ਕਿਸ ਤਰ੍ਹਾਂ ਇਹਦੇ ਨਾਲ ਕਨੈਕਸ਼ਨ ਹੈ, ਕਿਸ ਤਰ੍ਹਾਂ ਇਸ ਤੋਂ ਬਚਾਅ ਕੀਤੇ ਜਾ ਸਕਦੇ ਨੇ, ਸਾਈਡ ਇਫੈਕਟ ਕਿਸ ਤਰ੍ਹਾਂ ਦੇ ਨੇ। ਸਵਾਲ ਬਹੁਤ ਸਾਰੇ ਨੇ ਤੇ ਇਹਨਾਂ तमाम ਸਵਾਲਾਂ ਦੇ ਜਵਾਬ ਦੇਣ ਦੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਆਸ਼ੀਸ਼ आहूजा, ਪ੍ਰੋਫੈਸਰ ਆਫ ਸਰਜਰੀ ਐਂਡ ਸੀਨੀਅਰ ਲੈਪਰੋਸਕੋਪਿਕ वेट लॉस एंड डायबिटीज सर्जन, DMC हॉस्पिटल लुधियाना। बहुत बहुत स्वागत है डॉक्टर आशीष आहूजा। सत श्री अकाल जी। सब तो पहला गल ओबेसिटी की करांगे। मेजर प्रॉब्लम मोटापा जिन्हों कहा जाता कि जड़ है सारिया बीमारियों की, एक समस्या नहीं है, ये नाल अगों एन नंबर ऑफ समस्यावां आ जांदियां ने। तो सब तो पहला ओबेसिटी दा एक दर्शकों नूं विस्तार दे नाल दसो कि व्हाट इज ओबेसिटी। ओबेसिटी बेसिकली कुछ नहीं हैगा जिन्हों असीं मोटापा कहंदे हैगे हैं कि जिन्ना साडा वेट होना चाहिए उस तो ज़्यादा वेट होए, फैट एक्यूमुलेशन, चर्बी की ज़्यादा एक्यूमुलेशन होए तो उन्होंने असी ओबेसिटी कहते हैं। तो ओबेसिटी इस टाइम जिदा कि अमृता जी ने दसिया कि एक बहुत वड्डी समस्या हैगी है साडी कंट्री लई, तो जिहड़ी जड़ हैगी है जिहदे करके बहुत सारी बीमारियां हैगियां, जिदा कि तुसी डायबिटीज़ के बारे सुनिया, हर दूजे घर के अंदर डायबिटीज़ की समस्या है जी, तो ब्लड प्रेशर की है। साडी पंजाब स्टेट के अंदर स्पैशली हार्ट डिजीज़ बहुत वध गया है, तो हार्ट डिजीज़ का भी डायरैक्ट लिंक जेनेटिक्स के नाल ते ओवरवेट के नाल है, जिथे कि असी रूटीन दी एक्सरसाइजेस ते रूटीन का अच्छा खाना, हेल्दी फूड नहीं खा पाते। तो साडी लाइफ के अंदर भी कई चीज़ों का असी कई बार काम का स्ट्रैस ले लेंगे हैं, या फैमिली का स्ट्रैस, या वधदी हुई महंगाई इस टाइम बहुत वड्डी समस्या बनी हुई है साडे पंजाब लई, जो असी देख रहे हैं। तो ये सारी चीज़ां करके कई बार वजन वध जाता है, तो बंदा खाना खा रहा होंदा तो उन्होंने पता नहीं मैं कितनी क्वांटिटी खा रहा है। ये सारी चीज़ें करके मोटापा एक बहुत वड्डी समस्या बना है इस टाइम। डॉक्टर आशीष, ओबेसिटी ते ओवरवेट सुनने दे विच कई बार लगता है कि ओवरवेट ओबेसिटी इन्हों सारिਆਂ ਨੂੰ एक ही चीज़ा कहा जाता है, पर की कोई डिफरेंस है इन्हां दे विच? जे मैडिकली असीं देखिए तो 100% ਇਹਦੇ ਅੰਦਰ डिफरेंस हैगा। मोटापा यानी कि ओबेसिटी ये असी कैलकुलेट करते हैं बॉडी मास इंडेक्स, एक कैलकुलेशन हैगी है जिहदे अंदर हाइट ते वेट की रेशो नूं कैलकुलेट करते हैं। तो जब भी BMI साडा 32.5 तो ज़्यादा होगा तो असी उन्होंने ओबेसिटी मानते हैं कि ये बंदा ओबीस हैगा, तो मोटापा हैगा इनू। तो ਜਿਹੜਾ BMI तकरीबन 40 तो ਉੱਪਰ ਹੈਗਾ ਤਾਂ ਉਹਨੂੰ ਅਸੀਂ ਮੋਰਬਿਡਲੀ ਓਬੀਸ ਕਹਿੰਦੇ ਹੈਗੇ ਆ, ਤੇ ਨਾਲ ਉਹਦੇ ਬਲੱਡ ਪ੍ਰੈਸ਼ਰ ਜਾਂ ਡਾਇਬੀਟੀਜ਼ ਵਗੈਰਾ ਹੋਏ ਤੇ ਉਹਨੂੰ ਮੋਰਬਿਡਲੀ ਓਬੀਸ ਕਹਿੰਦੇ ਆ। ਤੇ ਇਸ ਤਰ੍ਹਾਂ ਅਸੀਂ ਓਬੇਸਿਟੀ ਨੂੰ 3 ਕਲਾਸਿਸ ਡਿਵਾਈਡ ਕਰਦੇ ਹਾਂ। ਟਾਈਪ 1 ਕਲਾਸ 1 ਓਬੇਸਿਟੀ, ਕਲਾਸ 2 ਓਬੇਸਿਟੀ ਤੇ ਕਲਾਸ 3 ਓਬੇਸਿਟੀ। 25 ਤੋਂ 29.9 ਜੇ BMI ਹੈਗਾ ਤਾਂ ਉਹ ਕਲਾਸ 1 ਓਬੇਸਿਟੀ ਦੇ ਅੰਦਰ ਆਉਂਦਾ ਹੈ। 29.9 ਤੋਂ 35 BMI ਕਲਾਸ 2 ਓਬੇਸਿਟੀ। 35 ਤੋਂ 40 BMI ਜਿਹੜਾ ਹੈਗਾ ਉਹ ਕਲਾਸ 3 ਓਬੇਸਿਟੀ ਦੇ ਅੰਦਰ ਆਉਂਦਾ ਹੈ। ਤੇ ਇਹਦੇ ਨਾਲ ਯੂਜਲੀ ਜ਼ਿਆਦਾਤਰ ਪੇਸ਼ੈਂਟਸ ਨੂੰ ਡਾਇਬੀਟੀਜ਼, ਬਲੱਡ ਪ੍ਰੈਸ਼ਰ, ਹਾਰਟ ਡਿਜ਼ੀਜ਼ ਤੇ ਓਬਸਟਰਕਟਿਵ ਸਲੀਪ ਐਪਨੀਆ, ਜਿਹੜੇ ਸੌਂਦੇ ਜਾਂ ਬੈਠੇ ਸੋ ਜਾਂਦੇ ਆ ਤੇ ਸਨੋਰਿੰਗ ਕਰਦੇ ਆ, ਘਰਾੜੇ ਕਰਦੇ ਆ, ਗੱਡੀ ਚਲਾਉਂਦੇ ਸੋ ਜਾਂਦੇ ਆ ਤੇ ਐਕਸੀਡੈਂਟ ਹੋ ਜਾਂਦਾ ਹੈ। ये सारी समस्याएं नाल आंदियां। डायबिटीज़ की जो आंदी है, ओबेसिटी की गल आंदी तो डायबिटीज़ की गल करना मैंडेटरी हो जाता है, नाल ये आपस दे विच किस तरह कनैक्टेड ने? डायबिटीज़ ते ओबेसिटी का बहुत ही गहरा संबंध हैगा, क्योंकि जब भी मोटापा होंदा है तो बॉडी के अंदर इहो जे हारमोनस प्रोड्यूस होंदे है, इहो जे सिस्टम बन जाता है कि इहो जे इन्फ्लेमेटरी मार्कर्स प्रोड्यूस होंदे है, जिहदे नाल इंसुलिन रेजिस्टेंस हो जाती है बॉडी च। तो जब इंसुलिन रेजिस्टेंस होंदी है तो जो पैंक्रियाज बीटा सेल्स सिक्रीट करता है तो उसका फंक्शन घट जाता है, तो डायबिटीज़ पेशेंट नूं बड़ी अर्ली एज हो जाती हैगी है। तो एक बार जो डायबिटीज़ हो गई तो डायबिटीज़ साढ़े सिर तो लैके पैर तक सारे ऑर्गनस नूं इफेक्ट करती है, साड़ी किडनी नूं, साढ़े हार्ट नूं, पैर भी सो जाते हैं डायबिटीज़ के नाल। तो उहदे करके सानू काफ़ी इंसुलिन या टैबलेट्स वगैरह लैनी पैंदी है, तो काफ़ी प्रॉब्लम्स नूं फेस करना पैंदा। डायबिटीज़ की तो तुसीं गल कीती कि बहुत गहरा संबंध है, पर ओबेसिटी की जो गल आती है, ओवरवेट जो हो जाता बंदा, होर किहड़ियां बीमारियां ने जिहड़ियां मेजर दे नाल इफेक्ट करदियां ने, जिहड़ियां जल्दी बंदे नूं घेरदियां ने?
ਜੇ ਅਸੀਂ ਕਿਸੇ ਇਨਸਾਨ ਨੂੰ ਸਿਰ ਤੋਂ ਲੈ ਕੇ ਪੈਰ ਤੱਕ ਦੇਖੀਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਬਿਮਾਰੀ ਹੈ ਜਿਹੜੀ ਮੋਟਾਪੇ ਕਰਕੇ ਨਹੀਂ ਹੁੰਦੀ ਹੈ। ਜ਼ਿਆਦਾਤਰ ਜਿਹੜੇ ਪੇਸ਼ੈਂਟਸ ਓਬੀਸ ਹੁੰਦੇ ਹੈਗੇ ਆ ਜਾਂ ਮੋਟਾਪੇ ਤੋਂ ਗ੍ਰਸਤ ਹੁੰਦੇ ਹੈਗੇ ਆ, ਉਹਨਾਂ ਨੂੰ ਮਾਈਗ੍ਰੇਨ ਬੜੀ ਕਾਮਨ ਪ੍ਰੋਬਲਮ ਹੈ। ਹੁਣ ਥੋੜ੍ਹੀ ਦੇਰ ਪਰਸੋਂ ਮੈਂ ਇੱਕ ਪੇਸ਼ੈਂਟ ਦਾ ਟ੍ਰੀਟਮੈਂਟ ਕੀਤਾ ਓਬੇਸਿਟੀ ਦਾ, ਉਹਦੀ ਓਬੇਸਿਟੀ ਸਰਜਰੀ ਕੀਤੀ। ਅੱਜ ਸਵੇਰੇ ਉਹਨਾਂ ਨੂੰ ਡਿਸਚਾਰਜ ਕਰਨ ਗਿਆ ਸੀ ਮੈਂ, ਤੇ ਉਹਦੇ ਬਹੁਤ ਸਿਰ 'ਚ ਦਰਦ ਸੀਗੀ। ਉਹ ਕਹਿੰਦੇ ਜੀ ਮੈਨੂੰ ਮਾਈਗ੍ਰੇਨ ਦਾ ਅਟੈਕ ਆ ਗਿਆ, ਜੋ ਕਿ ਮਾਈਗ੍ਰੇਨ ਮੈਨੂੰ ਪਿਛਲੇ 15 ਸਾਲ ਤੋਂ ਹੈਗੀ ਹੈ। ਤੇ ਤੁਸੀਂ ਦੇਖੋਗੇ ਮਾਈਗ੍ਰੇਨ ਹੁੰਦੀ ਹੈ ਉਹਨਾਂ ਨੂੰ, ਫਿਰ ਉਹਨਾਂ ਨੂੰ ਈਵਨ ਕਈ ਕੈਂਸਰਸ ਹੈਗੇ ਹੈ ਜੋ ਮੋਟਾਪੇ ਕਰਕੇ ਜ਼ਿਆਦਾ ਹੁੰਦੇ, ਜਿੱਦਾਂ ਕਿ ਓਵੇਰੀਅਨ ਕੈਂਸਰ ਕਹਿ ਲਓ ਜਾਂ ਲੇਡੀਜ਼ ਦੇ ਅੰਦਰ ਬ੍ਰੈਸਟ ਕੈਂਸਰ ਕਹਿ ਲਓ ਜਾਂ ਸਰਵਾਈਕਲ ਕੈਂਸਰ ਕਹਿ ਲਓ। ਇਹ ਇਨਸੀਡੈਂਟਸ ਬਹੁਤ ਜ਼ਿਆਦਾ ਹੁੰਦੇ ਹੈ ਮੋਟਾਪੇ ਕਰਕੇ। ਬਲੱਡ ਪ੍ਰੈਸ਼ਰ ਹੁੰਦਾ ਹੈਗਾ। ਬੱਚਿਆਂ ਦੇ ਅੰਦਰ ਟਾਈਪ 1 ਡਾਇਬਟੀਜ਼ ਬੜੀ ਜਲਦੀ ਹੋ ਜਾਂਦੀ ਹੈ, ਡਾਇਬਟੀਜ਼ ਵਗੈਰਾ, ਅਤੇ ਟਾਈਪ 2 ਡਾਇਬਟੀਜ਼ ਐਡਲਟਸ ਦੇ ਅੰਦਰ, ਅਤੇ ਹਾਰਟ ਡਿਜ਼ੀਜ਼ ਹੁੰਦਾ, ਕੋਲੈਸਟਰੋਲ ਜ਼ਿਆਦਾ ਵੱਧ ਜਾਂਦਾ ਹੈ, ਜਿਹਦੇ ਕਰਕੇ ਸਾਡੀ ਹਾਰਟ ਦੀ ਆਰਟਰੀਜ਼ ਬਲੌਕ ਹੋ ਜਾਂਦੀਆਂ ਅਤੇ ਸਾਨੂੰ ਬਾਈਪਾਸ ਸਰਜਰੀ ਦੀ ਜਾਂ ਐਂਜੀਓਗ੍ਰਾਫੀ ਦੀ ਲੋੜ ਪੈਂਦੀ ਹੈਗੀ ਹੈ। ਅਤੇ ਕਈ ਵਾਰੀ ਲੇਡੀਜ਼ ਦੇ ਅੰਦਰ, ਐਲਡਰਲੀ ਲੇਡੀਜ਼ ਦੇ ਅੰਦਰ ਅਸੀਂ ਦੇਖਦੇ ਯੂਰੀਨਰੀ ਇਨਕੌਂਟੀਨੈਂਸ ਹੁੰਦੀ ਹੈ। ਜਦ ਵੀ ਉਹ ਖਾਂਸੀ ਕਰਦੇ ਹੈਗੇ ਆ ਜਾਂ ਹੱਸਦੇ ਹੈ, ਜਿਹਦੇ ਨਾਲ ਐਬਡੋਮੀਨਲ ਪੇਟ ਦਾ ਪ੍ਰੈਸ਼ਰ ਵੱਧਦਾ ਹੈ ਅਤੇ ਯੂਰਿਨ ਲੀਕ ਕਰਦਾ ਹੈਗਾ, ਅਤੇ ਯੂਰੀਨਰੀ ਇਨਕੌਂਟੀਨੈਂਸ ਬੜੀ ਕਾਮਨ ਚੀਜ਼ ਹੈਗੀ ਹੈ। ਅਤੇ ਉਹਦੇ ਬਾਅਦ ਡਾਇਬਟੀਜ਼ ਹੋ ਜਾਂਦੀ ਹੈ। ਡਾਇਬਟੀਜ਼ ਦੇ ਬਾਅਦ ਨਿਊਰੋਪੈਥੀ ਬੜੀ ਕਾਮਨ ਹੈ, ਜਿਹਦੇ ਅੰਦਰ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਠੰਡਾ ਹੈ ਕਿ ਗਰਮ ਹੈ, ਸਾਡੇ ਪੈਰ ਬਿਲਕੁਲ ਸੁੰਨ ਹੋ ਜਾਂਦੇ ਹੈਗੇ ਅਤੇ ਸਾਰੀ ਰਾਤ ਪੈਰ 'ਤੇ ਪੇਸ਼ੈਂਟ ਦੱਸਦੇ ਕਿ ਇੱਦਾਂ ਲੱਗਦਾ ਜਿੱਦਾਂ ਕੰਡੇ ਚੁੱਭ ਰਹੇ ਹੈਗੇ ਸਾਡੇ ਪੈਰਾਂ 'ਚ। ਅਤੇ ਤੀਜੀ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈ ਕਿ ਸਾਡੀ ਕਿਡਨੀ ਨੂੰ ਇਫੈਕਟ ਕਰਦਾ ਹੈ ਅਤੇ ਕਿਡਨੀ ਫੇਲੀਅਰ ਕਾਜ਼ ਹੋ ਜਾਂਦੀ ਹੈ ਮੋਟਾਪੇ ਕਰਕੇ, ਡਾਇਬਟੀਜ਼ ਕਰਕੇ, ਜੋ ਇਹਨਾਂ ਦਾ ਸਾਈਡ ਇਫੈਕਟ ਹੈਗਾ, ਜਿਹਨੂੰ ਅਸੀਂ ਡਾਇਬਟਿਕ ਨੈਫਰੋਪੈਥੀ ਕਹਿੰਦੇ ਹੈਗੇ। ਅਤੇ ਸਾਡੀ ਆਈਜ਼ ਨੂੰ ਵੀ ਇਫੈਕਟ ਕਰਦਾ ਹੈਗਾ, ਜਿਹਦੇ ਕਰਕੇ ਸਾਨੂੰ ਮੋਤੀਆ ਹੋ ਜਾਂਦਾ ਹੈ ਜਲਦੀ, ਉਹ ਵੀ ਓਬੇਸਿਟੀ ਕਰਕੇ ਅਤੇ ਸ਼ੂਗਰ ਕਰਕੇ ਹੈਗਾ। ਅਤੇ ਅਸੀਂ ਦੇਖੀਏ ਤਾਂ ਸਾਰੇ ਔਰਗਨਸ ਨੂੰ ਇਫੈਕਟ ਕਰਦੇ ਹੈ। ਤਾਂ ਬਿਲਕੁਲ ਮੋਟਾਪਾ ਯਾਨੀ ਕਿ ਇੱਕ ਬਿਮਾਰੀ, ਪਰ ਬਿਮਾਰੀਆਂ ਦਾ ਜਨਮਦਾਤਾ ਜਿਹਨੂੰ ਕਹਿ ਦੋ, ਕੋਈ ਆਪਣੇ ਨਾਲ ਢੇਰ ਸਾਰੀਆਂ ਬਿਮਾਰੀਆਂ ਜਿਹੜੀਆਂ ਲੈ ਕੇ ਆ ਰਿਹਾ, ਤੇ ਸਿਰਫ ਬਜ਼ੁਰਗਾਂ ਦੇ ਵਿੱਚ ਨਹੀਂ ਬਲਕਿ ਬੱਚਿਆਂ ਤੋਂ ਲੈ ਕੇ ਇਹ ਜਿਹੜੀ ਸ਼ੁਰੂਆਤ ਹੋ ਜਾਂਦੀ ਹੈ, ਜਿਹੜੀ ਬਜ਼ੁਰਗਾਂ ਤੱਕ ਜਾਂਦੀ ਹੈ। ਤੁਸੀਂ ਟਾਈਪਸ ਦੀ ਗੱਲ ਕੀਤੀ ਡਾਕਟਰ ਆਸ਼ੀਸ਼, ਤੇ ਕੀ ਓਬੇਸਿਟੀ ਦੀਆਂ ਕੁਝ ਸਟੇਜਸ ਵੀ ਹੁੰਦੀਆਂ ਨੇ ਕਿ ਇਹਨੂੰ ਪਹਿਲਾਂ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ, ਜਾਂ ਫਿਰ ਕੋਈ ਅਜਿਹੀ ਸਟੇਜ ਵੀ ਆਉਂਦੀ ਹੈ ਜਿੱਥੇ ਆ ਕੇ ਬਹੁਤ ਮੁਸ਼ਕਿਲ ਹੋ ਜਾਂਦਾ ਹੈ? ਦੇਖੀਏ ਜੀ, ਜਿਹੜਾ ਮੋਟਾਪਾ ਹੈਗਾ ਇਹਨੂੰ ਬਚਪਨ ਤੋਂ ਹੀ ਕੰਟਰੋਲ ਕਰਨਾ ਪੈਂਦਾ। ਅਗਰ ਬੱਚਾ ਕੋਈ ਓਵਰਵੇਟ ਹੈਗਾ ਜਾਂ ਓਬੀਸ ਹੈਗਾ ਤੇ ਪੇਰੈਂਟਸ ਨੂੰ ਉਸੇ ਟਾਈਮ ਹੀ ਉਹਨੂੰ ਕੰਟਰੋਲ ਕਰਨਾ ਪਊਗਾ, ਨਹੀਂ ਤਾਂ ਉਹ ਜ਼ਿਆਦਾਤਰ ਇੱਕ ਐਡਲਟ ਓਬੀਸ ਆਪਣੇ ਐਡਲਟਹੁੱਡ 'ਚ ਵੀ ਜ਼ਿਆਦਾਤਰ ਮੋਟਾਪੇ ਤੋਂ ਹੀ ਗ੍ਰਸਤ ਹੋਊਗਾ। ਤੇ ਅਸੀਂ ਦੇਖਿਆ ਹੈ ਕਿ ਕਈ ਫੈਮਲੀਜ਼ ਦੇ ਅੰਦਰ ਦੋਨੋਂ ਪੇਰੈਂਟਸ ਓਬੀਸ ਨੇ, ਮਦਰ ਵੀ ਓਬੀਸ ਹੈ ਜਾਂ ਫਾਦਰ ਵੀ ਓਬੀਸ ਹੈ, ਤੇ ਉਹਨਾਂ ਦਾ ਜਿਹੜਾ ਬੱਚਾ ਹੋਊਗਾ ਉਹ ਵੀ ਓਬੀਸ ਹੀ ਹੋਊਗਾ। ਕਿਉਂਕਿ ਇਸ ਟਾਈਪ ਦੇ ਅੰਦਰ ਫੈਮਲੀਜ਼ ਦੇ ਅੰਦਰ ਜਿੱਦਾਂ ਅਸੀਂ ਇੱਕ ਇੰਗਲਿਸ਼ ਦੀ ਕਹਾਵਤ ਵੀ ਹੈਗੀ ਹੈ ਕਿ ਓਬੇਸਿਟੀ ਰਨਸ ਇਨ ਦ ਫੈਮਲੀ in those families where no one runs in the family. Exactly. ਕਿ ਕੋਈ ਵੀ ਅਸੀਂ ਇਹੋ ਜਿਹੀ ਐਕਸਰਸਾਈਜ਼ ਨਹੀਂ ਕਰਦੇ ਜਾਂ ਕੁਝ ਨਹੀਂ ਕਰਦੇ ਜਿਹਦੇ ਕਰਕੇ ਮੋਟਾਪਾ ਬਚਾ ਸਕੇ। ਬਿਲਕੁਲ। ਔਰ ਤੁਸੀਂ ਗੱਲ ਕੀਤੀ ਕਿ ਸ਼ੁਰੂਆਤ ਜਿਵੇਂ ਇਹਨਾਂ ਨੇ ਕਿਹਾ ਕਿ ਘਰ ਤੋਂ ਹੋ ਜਾਂਦੀ, ਯਾਨੀ ਕਿ ਜਿਵੇਂ ਅਸੀਂ ਕਹਿੰਦੇ ਹੁੰਦੇ ਕਿ ਜੇਕਰ ਸਮਾਜ ਨੂੰ ਬਦਲਣਾ ਹੈ ਤਾਂ ਸ਼ੁਰੂਆਤ ਘਰ ਤੋਂ ਕਰਨੀ ਪੈਂਦੀ, ਤਾਂ ਉਸੇ ਤਰ੍ਹਾਂ ਜੇਕਰ ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਣਾ ਤਾਂ ਉਹਦੀ ਸ਼ੁਰੂਆਤ ਵੀ ਆਪਣੇ ਘਰ ਤੋਂ ਹੀ ਪਹਿਲਾਂ ਕਰਨੀ ਪਵੇਗੀ। ਡਾਕਟਰ ਆਸ਼ੀਸ਼, ਸਰਜਰੀ ਦਾ ਜਦੋਂ ਨਾਮ ਆਉਂਦਾ ਤਾਂ ਪਹਿਲਾਂ ਘਬਰਾ ਜਾਂਦੇ ਨੇ ਲੋਕ ਕਿ ਸ਼ਾਇਦ ਸਰਜਰੀ ਹੀ ਜਿਹੜਾ ਕੋਈ ਹੀਲਾ, ਕਿ ਸਰਜਰੀ ਤੋਂ ਇਲਾਵਾ ਇਸ ਦਾ ਕੋਈ ਹੋਰ ਉਪਾਅ ਹੈ, ਤੇ ਜੇਕਰ ਸਰਜਰੀ 'ਚ ਜਾਣਾ ਪੈਂਦਾ ਤਾਂ ਕੀ ਇਹਦੇ ਸਾਈਡ ਇਫੈਕਟ ਨੇ? ਦੇਖੀ ਜੀ, ਸਰਜਰੀ ਦਾ ਨਾਂ ਸੁਣ ਕੇ ਘਬਰਾਉਣਾ ਨਹੀਂ ਚਾਹੀਦਾ ਹੈਗਾ। ਹਾਲਾਂਕਿ ਮੈਨੂੰ ਵੀ ਕੋਈ ਕਹੇ ਕੋਈ ਸਰਜਰੀ ਕਰਾਉਣੀ ਹੈ ਤਾਂ ਈਵਨ ਮੈਨੂੰ ਵੀ ਥੋੜ੍ਹੀ ਦੇਰ ਲਈ ਕੰਸਰਨ ਹੋਊਗਾ, ਬਲਕਿ ਇਸ ਚੀਜ਼ ਨੂੰ ਅਸੀਂ ਪ੍ਰੋਪਰਲੀ ਸਟੱਡੀ ਕਰਨਾ ਚਾਹੀਦਾ ਹੈਗਾ ਕਿ ਕਿਸ ਟਾਈਪ ਦੀ ਸਰਜਰੀ ਮੈਨੂੰ ਐਡਵਾਈਸ ਕਰ ਰਿਹਾ ਮੇਰਾ ਡਾਕਟਰ ਅਤੇ ਕਿਉਂ ਕਰ ਰਿਹਾ ਹੈਗਾ। ਅਤੇ ਇਹ ਡਿਫਰੈਂਟ ਸਟੇਜਸ ਹੁੰਦੀ ਹੈ ਜੀ, ਜਿੱਦਾਂ ਲੋ BMI ਹੈਗਾ, ਜੇ 32 BMI ਹੈ ਜਾਂ 31 BMI ਹੈਗਾ, ਇਹ ਅਸੀਂ ਬਹੁਤ ਅੱਛੀ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ ਐਕਸਰਸਾਈਜ਼ ਨਾਲ ਅਤੇ ਹੈਲਦੀ ਫੂਡ ਦੇ ਨਾਲ। ਇਹਦੇ ਅੰਦਰ ਸਾਨੂੰ ਫੂਡ ਚੋਇਸਿਸ ਦੇਖਣੀ ਪੈਣੀ ਹੈ ਕਿ ਕੀ ਹੈ। ਅਤੇ ਅਸੀਂ ਕਈ ਵਾਰੀ ਕਹਿੰਦੇ ਜੀ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ ਜੀ ਐਕਸਰਸਾਈਜ਼ ਕਰਨ ਦਾ, ਅਸੀਂ ਤਾਂ ਇੰਨੇ ਬਿਜ਼ੀ ਹਾਂ ਕੰਮ 'ਚ। ਬਟ ਮੈਂ ਤੁਹਾਨੂੰ ਬੜੇ ਓਨੈਸਟਲੀ ਦੱਸਦਾ ਕਿ ਇੱਕ ਬਹੁਤ ਹੀ ਵੱਡਾ ਬਹਾਨਾ ਹੈਗਾ, ਐਕਸਕਿਊਜ਼ ਹੈਗਾ। ਬੇਸਿਕਲੀ ਵੀ ਆਰ ਲੇਜ਼ੀ। ਅਸੀਂ ਆਪਣੇ ਆਲਸ ਨੂੰ ਕਵਰ ਕਰਨ ਲਈ ਕਹਿੰਦੇ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ, ਜਾਂ ਅਸੀਂ ਬਹਾਨਾ ਲੱਭਦੇ ਫਿਰਦੇ ਹਾਂ ਕਿ ਅੱਜ ਬਹੁਤ ਧੁੱਪ ਹੈ ਬਾਹਰ, ਅੱਜ ਐਕਸਰਸਾਈਜ਼ ਨਹੀਂ ਕਰਨੀ, ਜਾਂ ਅੱਜ ਬਹੁਤ ਗਰਮੀ ਹੈ। ਹਾਂਜੀ, ਤੇ ਐਕਸਰਸਾਈਜ਼ ਲਈ ਕੋਈ ਕੰਫਰਟ ਜ਼ੋਨ ਨਹੀਂ ਚਾਹੀਦੀ ਹੈਗੀ। ਐਵਰੀ ਡੇ ਇਜ਼ ਦ ਸੇਮ ਐਕਸਰਸਾਈਜ਼ ਵਾਲੇ ਲਈ। ਤੇ ਐਕਸਰਸਾਈਜ਼ ਇੱਕ ਇਹੋ ਜਿਹੀ ਐਡਿਕਸ਼ਨ ਹੈ ਕਿ ਇੱਕ ਵਾਰੀ ਤੁਸੀਂ ਸਟਾਰਟ ਕਰੋਗੇ ਤਾਂ ਇਟ ਵਿਲ ਬਿਕਮ ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਜੇਕਰ ਅੱਛੀ ਡਾਈਟ ਤੇ ਐਕਸਰਸਾਈਜ਼ ਕੀਤੀ ਜਾਵੇ ਤਾਂ ਇਹ ਨੌਬਤ ਸ਼ਾਇਦ ਸਰਜਰੀ ਤੱਕ ਨਾ ਆਵੇ। ਨਹੀਂ ਆਏਗੀ। ਹਾਂਜੀ, ਹਾਂ ਨਾ, ਕਿਉਂਕਿ ਜਿੱਦਾਂ ਅਸੀਂ ਫੂਡ ਦਾ ਇਨਟੇਕ ਕਰਦੇ ਹਾਂ ਤੇ ਉਹਨੂੰ ਯੂਟਿਲਾਈਜ਼ ਕਰਨ ਲਈ ਸਾਨੂੰ ਐਕਟੀਵਿਟੀ ਵੀ ਕਰਨੀ ਪਊਗੀ। ਜੇ ਅਸੀਂ ਸੈਡੈਂਟਰੀ ਵਰਕ ਕਰ ਰਹੇ ਹਾਂ, ਸਾਰਾ ਦਿਨ ਆਫਿਸ ਬੈਠਦੇ ਹੈਗੇ ਹਾਂ ਅਤੇ ਅਸੀਂ ਹਿਲ ਨਹੀਂ ਸਕਦੇ ਜ਼ਿਆਦਾ,
ਤੇ ਉੱਥੇ ਚਾਂਸਸ ਆਫ ਡਾਇਬਟੀਜ਼ ਤੇ ਬਲੱਡ ਪ੍ਰੈਸ਼ਰ ਤੇ ਹਾਰਟ ਡਿਜ਼ੀਜ਼ ਇਹ ਬਹੁਤ ਵੱਧ ਜਾਂਦੇ ਹੈਗੇ ਹੈ। ਤੇ ਕਈ BMIs ਹੁੰਦੇ ਹੈਗੇ ਹੈ ਕਿ ਜਿੱਦਾਂ 32 BMI ਤੋਂ ਜ਼ਿਆਦਾ ਹੈਗਾ ਜਾਂ ਆਪਣਾ 37 BMI ਹੈ ਜਾਂ 40 BMI ਹੈਗਾ, ਉੱਥੇ ਸਾਨੂੰ ਸਰਜਰੀ ਕੰਸੀਡਰ ਕਰਨੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਐਕਸਰਸਾਈਜ਼ ਕਰੀਏ ਤਾਂ ਅਸੀਂ ਜਾਂ ਕੋਈ ਡਾਇਟ ਪਲਾਨ ਫੋਲੋ ਕਰ ਰਹੇ ਹਾਂ, ਉਹਦੇ ਨਾਲ ਸਾਡਾ 10 ਕਿਲੋ ਵਜ਼ਨ ਘਟਾ ਲੈਂਦੇ ਹਾਂ ਅਸੀਂ ਜਾਂ 15 ਕਿਲੋ ਘਟਾ ਲੈਂਦੇ ਹਾਂ। ਉਹ ਘਟਾਉਣ ਲਈ ਵੀ ਸਾਨੂੰ ਬੜੀ ਸਟਰੋਂਗ ਵਿਲ ਪਾਵਰ ਚਾਹੀਦੀ ਹੈ, ਸਾਨੂੰ ਇਹ ਕਰਨ ਦੀ ਇੱਛਾ ਚਾਹੀਦੀ ਹੈ। ਤੇ ਇੱਕ ਵਾਰੀ ਅਸੀਂ ਘਟਾ ਲੈਂਦੇ ਹਾਂ ਤੇ ਜਿੱਦਾਂ ਹੀ ਉਹ ਛੱਡਦੇ ਹਾਂ ਤੇ ਸਾਡਾ weight ਵਾਪਸ ਆ ਜਾਂਦਾ ਹੈ। ਬਿਲਕੁਲ ਐਗਜ਼ੈਕਟਲੀ। ਔਰ ਅਸੀਂ ਇਹੀ ਦੇਖਿਆ ਅੱਜ ਕੱਲ੍ਹ ਦੇ ਯੂਥ ਦੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਫਰੀਕੁਐਂਟਲੀ ਅਸੀਂ ਬੜੀ ਜਲਦੀ ਜਿਮ ਜੁਆਇਨ ਕਰ ਲੈਂਦੇ ਨੇ ਜਿਹੜੇ ਬੱਚੇ, ਬਟ ਉਹ ਹੁੰਦਾ ਹੈ ਕਿ ਸਟਾਰਟਿੰਗ ਦੇ ਵਿੱਚ ਤੁਸੀਂ ਜਿੰਨੇ ਜੋਸ਼ ਦੇ ਨਾਲ ਕੀਤਾ, ਬਟ ਉਸ ਤੋਂ ਬਾਅਦ ਜਦੋਂ ਉਹ ਜਿਮ ਛੱਡਦੇ ਨੇ ਤਾਂ ਇਹੀ ਸ਼ਿਕਾਇਤ ਹੁੰਦੀ ਹੈ ਕਿ ਉਸ ਤੋਂ ਬਾਅਦ ਸਾਡਾ weight ਹੋਰ ਵੱਧ ਗਿਆ। ਦੇਖੋ ਜੀ, ਜਿਮ ਜੁਆਇਨ ਕਰਨ ਦੇ ਨਾਲ ਕਦੇ ਵੀ weight ਨਹੀਂ ਘਟਦਾ ਹੈਗਾ, ਇਹ ਬਹੁਤ ਵੱਡਾ ਮਿਥ ਹੈ ਹਰ ਬੰਦੇ ਦੇ ਦਿਮਾਗ 'ਚ। ਔਰ ਡਾਕਟਰ ਆਸ਼ੀਸ਼, ਜਦੋਂ ਸਰਜਰੀ ਦੀ ਗੱਲ ਆਉਂਦੀ ਹੈ ਤਾਂ ਪੇਸ਼ੈਂਟਸ ਦੇ ਦਿਮਾਗ ਦੇ ਵਿੱਚ, ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਕਿ ਹਾਊ ਟੂ ਚੂਜ਼ ਦਾ ਰਾਈਟ ਪਲੇਸ, ਅਸੀਂ ਜਾਈਏ ਕਿੱਥੇ, ਕਿਉਂਕਿ ਦੇਰ ਆਰ ਐਨ ਨੰਬਰ ਆਫ ਆਪਸ਼ਨਸ ਔਰ ਹਰ ਕੋਈ ਇਹ ਦਾਅਵਾ ਕਰਦਾ ਹੈ ਕਿ ਅਸੀਂ ਵਧੀਆ ਕੰਮ ਕਰਕੇ ਦੇਵਾਂਗੇ, ਪਰ ਇਹਦੀ ਜਿਹੜਾ ਚੂਜ਼ ਕਿੱਦਾਂ ਕੀਤਾ ਜਾਵੇ, ਇਹ ਬਹੁਤ ਵੱਡਾ ਇੱਕ ਕੁਐਸਚਨ ਦਿਮਾਗ ਦੇ ਵਿੱਚ ਹੁੰਦਾ ਹੈ। ਜਦ ਵੀ ਅਸੀਂ ਕਿਸੇ ਓਬੇਸਿਟੀ ਸਰਜਨ ਕੋਲ ਜਾਂਦੇ ਹਾਂ, ਸਭ ਤੋਂ ਪਹਿਲੇ ਅਸੀਂ ਇਹ ਸਵਾਲ ਕਰਨਾ ਚਾਹੀਦਾ ਹੈ ਕਿ ਡਾਕਟਰ ਸਾਹਿਬ ਤੁਹਾਨੂੰ ਕਿੰਨੇ ਸਾਲ ਹੋ ਗਏ ਇਹ ਸਰਜਰੀ ਕਰਦੇ ਹੋਏ, ਪਹਿਲੀ ਗੱਲ। ਦੂਜਾ, ਤੁਸੀਂ ਜਿਹੜੇ ਪੇਸ਼ੈਂਟਸ 'ਤੇ ਕੀਤੀ ਹੈ ਸਰਜਰੀ, ਅਸੀਂ ਉਹਨਾਂ ਨੂੰ ਮਿਲ ਸਕਦੇ ਹਾਂ। ਅਤੇ ਤੁਸੀਂ ਤੀਜਾ, ਮੈਨੂੰ ਕਿਹੜਾ ਪ੍ਰੋਸੀਜਰ ਐਡਵਾਈਸ ਕਰਦੇ ਹੋ ਅਤੇ ਕਿਉਂ ਕਰਦੇ ਹੋ ਸਰਜਰੀ, ਅਤੇ ਇਹਦੇ ਸਾਈਡ ਇਫੈਕਟਸ ਕੀ ਹੈ। ਜਦ ਵੀ ਮੇਰੇ ਕੋਲ ਕੋਈ ਪੇਸ਼ੈਂਟ ਆਉਂਦਾ ਤਾਂ ਸਭ ਤੋਂ ਪਹਿਲਾ ਸਵਾਲ ਹੁੰਦਾ ਜੀ, ਡਾਕਟਰ ਸਾਹਿਬ ਸਰਜਰੀ ਦੇ ਸਾਈਡ ਇਫੈਕਟਸ ਕੀ ਹੈਗੇ, ਜੋ ਕਿ ਬੜਾ ਇੰਟੈਲੀਜੈਂਟ ਕੁਐਸਚਨ ਹੈਗਾ। ਅਤੇ ਮੈਂ ਉਹਨਾਂ ਨੂੰ ਹਮੇਸ਼ਾ ਇੱਕੋ ਗੱਲ ਦੱਸਦਾ ਹਾਂ ਕਿ ਸਾਈਡ ਇਫੈਕਟ ਇਸ ਸਰਜਰੀ ਦਾ ਇੱਕੋ ਹੀ ਹੈਗਾ ਜੋ ਮੇਜਰ ਹੈਗਾ। ਉਹ ਹੈ ਕਿ ਤੁਹਾਡੇ ਕਈ ਫੇਵਰੇਟ ਕੱਪੜੇ ਹੁੰਦੇ ਹੈ, ਫੇਵਰੇਟ ਡਰੈਸਿਸ ਹੁੰਦੀ ਹੈ ਜਾਂ ਫੇਵਰੇਟ ਆਊਟਫਿਟਸ ਹੁੰਦੇ ਹੈ, ਉਹ ਸਾਰੇ ਖਰਾਬ ਹੋ ਜਾਣਗੇ ਇਹ ਸਰਜਰੀ ਕਰਾਉਣ ਦੇ ਬਾਅਦ, ਕਿਉਂਕਿ ਤੁਸੀਂ weight ਲੂਜ਼ ਕਰੋਗੇ ਤਾਂ ਸਡਨਲੀ ਤੁਹਾਡੇ ਮਹਿੰਗੇ ਕੱਪੜੇ ਖਰਾਬ ਹੋ ਜਾਣਗੇ। ਅਤੇ ਇੱਕ ਲਾਈਟਰ ਸੈਂਸ ਬੋਲਦਾ। ਜੋ ਤੁਸੀਂ ਮੈਨੂੰ ਕੁਐਸਚਨ ਪੁੱਛ ਰਹੇ ਹੋ, ਬੇਸਿਕਲੀ ਤੁਸੀਂ ਕੰਪਲੀਕੇਸ਼ਨਸ ਪੁੱਛ ਰਹੇ ਹੋ ਕਿ ਸਰਜਰੀ ਦੀ ਕੀ ਹੋ ਸਕਦੀ ਹੈ। ਅਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੰਪਲੀਕੇਸ਼ਨਸ ਲਈਏ ਤਾਂ ਸਰਜਰੀ ਦੇ ਦੌਰਾਨ, ਜਿੱਦਾਂ ਕਿ ਨਾਰਮਲ ਸਰਜਰੀ ਸਿਜ਼ੇਰੀਅਨ ਕਰਾਉਂਦੇ ਹਾਂ ਅਸੀਂ, ਜਾਂ ਹਰਨੀਆ ਸਰਜਰੀ ਕਰਾਉਂਦੇ ਹਾਂ, ਜਾਂ ਗੋਲ ਸਟੋਨ ਦੀ ਸਰਜਰੀ ਕਰਾਉਂਦੇ ਹਾਂ, ਬਲੀਡਿੰਗ ਦਾ ਖਤਰਾ ਰਹਿੰਦਾ ਅਤੇ ਬਲੀਡਿੰਗ ਹੋ ਸਕਦੀ ਹੈ, ਜੋ ਕਿ ਬੜੇ ਰੇਅਰਲੀ ਹੁੰਦੀ, 1 in 1000 ਕੇਸਿਸ, ਠੀਕ ਹੈ ਜੀ। ਅਤੇ ਦੂਜਾ, ਅਸੀਂ ਜਿਹੜੇ ਜਗ੍ਹਾ 'ਤੇ ਜੋੜ ਪਾਉਂਦੇ ਹਾਂ, ਅਸੀਂ ਜਿਹਦੇ ਏਰੀਆ 'ਤੇ ਜੋੜ ਪਾਉਂਦੇ ਹਾਂ, ਸਟਮਕ 'ਤੇ ਇੰਟੈਸਟਾਈਨ 'ਤੇ, ਉਹ ਜੋੜ ਡਿਸਟਰਬਟ ਹੋ ਸਕਦਾ ਹੈ ਅਤੇ ਲੀਕੇਜ ਹੋ ਸਕਦੀ ਹੈ। ਉਹ ਵੀ ਇੱਕ ਇੰਨਾ ਕਰੀਅਰ ਹੈ ਜਿੱਦਾਂ ਕਿ ਇੱਕ ਪਲੇਨ ਕਰੈਸ਼ ਹੈਗਾ। ਲੇਕਿਨ ਹਾਈ ਵੋਲਿਊਮ ਸੈਂਟਰ, ਜਿੱਦਾਂ ਕਿ ਸਾਡਾ ਸੈਂਟਰ ਹੈਗਾ ਜਿੱਥੇ ਅਸੀਂ ਇਹ ਸਰਜਰੀ ਰੂਟੀਨ 'ਚ ਕਰਦੇ ਹਾਂ ਅਤੇ ਪਿਛਲੇ 12 ਸਾਲ ਤੋਂ ਕਰ ਰਹੇ ਹਾਂ, ਅਤੇ ਇਹੋ ਜਿਹੀ ਸਿਚੁਏਸ਼ਨ ਅਰਾਈਜ਼ ਕਰਨ ਤੋਂ ਪਹਿਲੇ ਹੀ ਅਸੀਂ ਉਹਨੂੰ ਕਰੈਕਟ ਕਰ ਲੈਂਦੇ ਹਾਂ। ਅਤੇ ਅਸੀਂ ਪੇਸ਼ੈਂਟ ਆਪਰੇਸ਼ਨ ਦੇ ਬਾਅਦ ਇੱਕ ਵਾਰੀ ਅਸੀਂ ਚੈੱਕ ਕਰਦੇ ਹਾਂ ਐਕਸਰੇ ਅੰਦਰ, ਸਭ ਕੁਝ ਨਾਰਮਲ ਹੈ ਤਾਂ ਪੇਸ਼ੈਂਟ ਬਾਹਰ ਆਉਂਦਾ। ਅਗਲੇ ਦਿਨ ਸਵੇਰੇ ਫਿਰ ਉਹਦੀ ਐਕਸਰੇ ਹੁੰਦੀ ਹੈ, ਸਭ ਕੁਝ ਨਾਰਮਲ ਹੁੰਦਾ ਹੈ ਅਤੇ ਪੇਸ਼ੈਂਟਸ ਨਾਲ ਸਾਰੀ ਪ੍ਰੀਕਾਸ਼ਨਸ ਲਿੱਤੀ ਜਾਂਦੀਆਂ, ਫੋਲੋਅਪ ਹੁੰਦਾ। ਅਤੇ ਇੱਕ ਸਰਜਰੀ ਕਰਾਉਣ ਦੇ ਬਾਅਦ ਪੇਸ਼ੈਂਟ ਨੂੰ ਕਾਫੀ ਫਰਕ ਪੈ ਜਾਂਦਾ ਓਬੇਸਿਟੀ ਦਾ। ਓਕੇ, ਔਰ ਇਹ ਕਿੰਨਾ ਟਾਈਮ ਟੇਕਿੰਗ ਪ੍ਰੋਸੈਸ ਹੈ? ਔਰ ਇੱਕ ਜਦੋਂ ਤੁਸੀਂ ਗੱਲ ਕੀਤੀ ਕਿ ਬੱਚਿਆਂ ਦੇ ਵਿੱਚ ਸ਼ੁਰੂਆਤ ਹੋ ਜਾਂਦੀ ਮੋਟਾਪੇ ਦੀ, ਤਾਂ ਪੇਰੈਂਟਸ ਬੱਚਿਆਂ ਨੂੰ ਲੈ ਕੇ ਬੜਾ ਡਰਦੇ ਨੇ ਸਰਜਰੀ ਕਰਾਉਣ ਤੋਂ, ਕਿਉਂਕਿ ਇਹਨਾਂ ਦਾ ਫਿਊਚਰ ਕੀ ਪਤਾ ਨਹੀਂ ਅੱਗੇ ਜਾ ਕੇ ਟਰਨਿੰਗ ਪੁਆਇੰਟ ਲਾਈਫ ਦੇ, ਅਤੇ ਉਹਨਾਂ ਨੂੰ ਜ਼ਿਆਦਾ ਸਾਈਡ ਇਫੈਕਟ ਨਾ ਹੋਣ। ਤਾਂ ਤੁਸੀਂ ਕਿਸ ਏਜ ਤੋਂ ਪ੍ਰੈਫਰ ਕਰਦੇ ਹੋ ਕਿ ਸਰਜਰੀ ਜਿਹੜੀ ਹੈ ਉਹ ਕਰਵਾਈ ਜਾਵੇ, ਜਾਂ ਫਿਰ ਉਸ ਤੋਂ ਪਹਿਲਾਂ ਤਾਂ ਕੰਟਰੋਲ ਹੋ ਸਕੇ ਤਾਂ ਕੰਟਰੋਲ ਕੀਤਾ ਜਾਵੇ? ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਇੱਕ 14 ਸਾਲ ਦਾ ਮੁੰਡਾ ਸੀਗਾ, ਉਹ 140 ਕਿਲੋ ਦਾ ਸੀਗਾ, ਉਹਦੀ ਮੈਂ ਸਰਜਰੀ ਕੀਤੀ ਸੀਗੀ, ਕਿਉਂਕਿ ਉਹਨੂੰ 114 ਸਾਲ ਦੇ ਅੰਦਰ ਡਾਇਬਟੀਜ਼ ਵੀ ਹੋ ਗਈ ਸੀ, ਬਲੱਡ ਪ੍ਰੈਸ਼ਰ ਵੀ ਹੋ ਗਿਆ ਸੀ, ਅਤੇ ਉਹਦੀ ਸ਼ੂਗਰ ਵੀ ਕੰਟਰੋਲ ਨਹੀਂ ਹੋ ਰਹੀ ਸੀਗੀ। ਅਤੇ ਜੇ ਅਸੀਂ ਨਾ ਕਰਦੇ ਤਾਂ 2 ਸਾਲ ਦੇ ਅੰਦਰ ਸ਼ਾਇਦ ਉਹ ਸਾਨੂੰ ਦੱਸਣ ਲਈ ਰਹਿੰਦਾ ਨਾ, ਕਿਉਂਕਿ ਹੋਰ ਕੰਪਲੀਕੇਸ਼ਨਸ ਹੋ ਰਹੀ ਸੀ। ਬੰਬੇ ਦੇ ਅੰਦਰ ਮੇਰੇ ਇੱਕ ਫਰੈਂਡ ਹੈਗੇ ਹੈ, ਉਹਨਾਂ ਨੇ ਇੱਕ 11 ਮਹੀਨੇ ਦੇ ਬੱਚੇ ਦੀ ਸਰਜਰੀ ਕੀਤੀ ਸੀ, ਕਿਉਂਕਿ ਉਹ 11 ਮਹੀਨੇ ਦਾ ਬੱਚਾ 120 ਕਿਲੋ ਦਾ ਹੋ ਗਿਆ ਸੀਗਾ, ਅਤੇ ਜੇ ਉਹਦੀ ਨਾ ਕਰਦੇ ਤਾਂ ਸ਼ਾਇਦ ਉਹ ਬੱਚੇ ਨੂੰ ਬਚਾ ਨਾ ਪਾਉਂਦੇ। ਹੁਣ ਮੈਨੂੰ ਉਹ ਪਿਛਲੇ ਮਹੀਨੇ ਮਿਲੇ ਹੈਗੇ, ਅਸੀਂ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਕਾਨਫਰੰਸ 'ਤੇ ਗਏ ਸੀ ਅਤੇ ਉੱਥੇ ਮੈਨੂੰ ਮਿਲੇ ਸੀਗੇ, ਅਤੇ ਮੈਂ ਉਹਨਾਂ ਨੂੰ ਪੁੱਛਿਆ ਉਸ ਬੱਚੇ ਦਾ ਕੀ ਹਾਲ ਹੈ, ਅਤੇ ਉਹ ਬਹੁਤ ਹੀ ਮੈਨੂੰ ਉਹਨਾਂ ਨੇ ਅੱਛੀ ਨਿਊਜ਼ ਦਿੱਤੀ ਕਿ ਬੱਚਾ ਬਿਲਕੁਲ ਹੈਲਦੀ ਹੈ ਅਤੇ ਨਾਰਮਲ ਗਰੋ ਕਰ ਰਿਹਾ ਹੈਗਾ ਅਤੇ ਕੋਈ ਦਿੱਕਤ ਨਹੀਂ ਹੈਗੀ। ਅਤੇ ਅਸੀਂ ਜੇ ਨਹੀਂ ਕੰਟਰੋਲ ਕਰ ਸਕਦੇ ਤਾਂ ਕਈ ਵਾਰੀ ਕਰਨੀ ਪੈਂਦੀ ਹੈ। ਵੈਸੇ ਪ੍ਰਿਸਕ੍ਰਾਈਬਡ ਏਜ ਜਿਹਦੀ ਹੈਗੀ 18 ਸਾਲ ਤੋਂ ਲੈ ਕੇ 65 ਸਾਲ ਤੱਕ। ਓਕੇ, ਤੁਹਾਨੂੰ ਇਹ ਵੀ ਬੜਾ ਸਵਾਲ ਲੋਕ ਆ ਕੇ ਪੁੱਛਦੇ ਹੋਣਗੇ ਕਿ ਇਜ਼ ਇਟ ਪੇਨਫੁਲ? ਦੇਖੀ ਜੀ, ਜਿੱਦਾਂ ਅਸੀਂ ਕੋਈ ਨਾਰਮਲ ਸਰਜਰੀ ਲੈਂਦੇ ਹਾਂ, ਜਿੰਨੀ ਕੁ ਪੇਨ ਉਹਦੇ ਅੰਦਰ ਹੁੰਦੀ ਹੈ ਉਨੀ ਕੁ ਇਹਦੇ ਅੰਦਰ ਹੁੰਦੀ ਹੈ। ਓਵਰ ਅ ਪੀਰੀਅਡ ਇਹਦੀ ਪੇਨ ਉਨੀ ਕੁ ਹੁੰਦੀ ਹੈਗੀ ਹੈ ਜਿੰਨੀ ਕੁ ਅਸੀਂ ਕਹੀਏ ਕਿ ਸੂਈ ਚੁੱਭ ਰਹੀ ਹੈ ਸਾਨੂੰ, ਉਨੀ ਕੁ ਪੇਨ 1 ਘੰਟੇ ਲਈ ਹੁੰਦੀ ਹੈ, ਅਤੇ ਉਹਦੇ ਬਾਅਦ ਕੁਝ ਵੀ ਨਹੀਂ ਪਤਾ ਲੱਗਦਾ। ਡਾਕਟਰ ਆਸ਼ੀਸ਼, ਜਦੋਂ ਮੈਡੀਕਲ ਦੀ ਗੱਲ ਆਉਂਦੀ ਹੈ ਤਾਂ ਇੱਕ ਬੜੇ ਹੀ ਲੋਕਾਂ ਦੇ ਦਿਮਾਗ ਦੇ ਵਿੱਚ ਸਵਾਲ ਹੁੰਦਾ ਹੈ ਕਿ
ਮੈਡੀਕਲ ਇੰਸ਼ੋਰੈਂਸ ਅਸੀਂ ਕਰਵਾਉਂਦੇ ਆ, ਅੱਜ ਕੱਲ੍ਹ ਅਸੀਂ ਦੇਖਿਆ ਬਹੁਤ ਕਾਮਨ ਹੋ ਗਿਆ, ਹਰ ਕੋਈ ਆਪਣੀ ਫੈਮਿਲੀ ਨੂੰ ਸੇਫ ਰੱਖਣ ਦੇ ਲਈ ਮੈਡੀਕਲ ਇੰਸ਼ੋਰੈਂਸ ਹੁੰਦਾ, ਬਟ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਪਤਾ ਹੁੰਦੀ ਕਿ ਇਹ ਵਿੱਚ ਇਨਕਲੂਡ ਹੈ ਜਾਂ ਨਹੀਂ। ਤਾਂ ਕੀ ਜੇਕਰ ਇਹਦੀ ਸਰਜਰੀ ਦੀ ਗੱਲ ਆਉਂਦੀ ਹੈ ਤਾਂ ਕੀ ਮੈਡੀਕਲ ਇੰਸ਼ੋਰੈਂਸ ਦੇ ਵਿੱਚ ਇਸਨੂੰ ਅਸੀਂ ਕਲੇਮ ਕਰ ਸਕਦੇ ਹਾਂ? ਦੇਖੀ ਜੀ, ਇਹ ਬਹੁਤ ਹੀ ਜ਼ਿਆਦਾ ਇਹਦੇ ਅੰਦਰ ਕੰਟਰੋਵਰਸੀ ਸੀਗੀ ਸ਼ੁਰੂ ਤੋਂ ਹੀ, ਕਿਉਂਕਿ ਅੱਜ ਕੱਲ੍ਹ ਕੈਸ਼ਲੈਸ ਇੰਸ਼ੋਰੈਂਸ ਹਰ ਪੇਸ਼ੈਂਟ ਕਹਿੰਦਾ ਹੈ ਕਿ ਮੈਨੂੰ ਇਸ ਚੀਜ਼ ਦਾ ਫਾਇਦਾ ਹੋਇਆ ਕਿਉਂਕਿ ਮੈਂ ਐਨੂਅਲ ਫੀਸ ਦਿੰਦਾ ਇੰਸ਼ੋਰੈਂਸ ਦੀ। ਅਤੇ ਇਹਦੀ IRDA ਹੈ ਜਿਹੜੀ ਕਿ ਇੰਸ਼ੋਰੈਂਸ ਰੈਗੂਲੇਟਰੀ ਐਂਡ ਡਿਵੈਲਪਮੈਂਟ ਅਥਾਰਟੀ ਆਫ ਇੰਡੀਆ ਹੈਗਾ, ਅਤੇ 1 ਅਕਤੂਬਰ ਤੋਂ ਉਹਨਾਂ ਨੇ ਬੈਰੀਐਟ੍ਰਿਕ ਸਰਜਰੀ ਨੂੰ ਇਹਦੇ ਅੰਦਰ ਪਾਸ ਕਰਤਾ ਹੈਗਾ, ਜਿਹਦੇ ਅੰਦਰ ਹਾਈ BMI ਇੰਡੈਕਸ ਹੋਊਗਾ ਜਿਹਦੇ ਅਤੇ ਨਾਲ ਮੈਡੀਕਲ ਪ੍ਰੋਬਲਮਸ ਹੈਗੀਆਂ। ਜੇ ਤੁਸੀਂ ਉਹ ਕ੍ਰਾਈਟੇਰੀਆ ਪਾਸ ਕਰਦੇ ਹੋ ਤਾਂ ਤੁਸੀਂ ਇੰਸ਼ੋਰੈਂਸ ਕਲੇਮ ਕਰ ਸਕਦੇ ਹੋ। ਅਤੇ ਬਹੁਤ ਸਾਰੀ ਗੌਰਮੈਂਟ ਏਜੰਸੀਜ਼ ਹੈਗੀਆਂ, CGHS ਹੈਗੀ ਹੈ, ਹੋਰ ਏਜੰਸੀਜ਼ ਹੈਗੀਆਂ, ਅਤੇ ਕਈ ਪ੍ਰਾਈਵੇਟ ਕੰਪਨੀਜ਼ ਹੈਗੀਆਂ ਜੋ ਕਿ ਆਪਣੇ EMPLOYEES ਨੂੰ ਇਹਦਾ ਰੀਇੰਬਰਸ ਕਰਦੀ ਹੈਗੀ ਹੈ। ਬਿਲਕੁਲ। ਔਰ ਡਾਕਟਰ ਆਸ਼ੀਸ਼, ਇੱਕ ਐਲਡਰਲੀ ਪੇਸ਼ੈਂਟਸ ਦਾ ਕਿਸ ਤਰ੍ਹਾਂ ਦਾ ਰੋਲ ਹੈ? ਕਿਉਂਕਿ ਅਸੀਂ ਦੇਖਦੇ ਹਾਂ ਜਦੋਂ 50 ਦਾ ਅੰਕੜਾ ਪਾਰ ਕਰਦੇ ਨੇ ਲੋਕ ਤਾਂ ਬਹੁਤ ਸਾਰੀਆਂ ਪ੍ਰੋਬਲਮ, ਖਾਸ ਤੌਰ ਤੇ ਗੋਡਿਆਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਮੋਟਾਪਾ ਤਾਂ ਇੱਕ ਪ੍ਰੋਬਲਮ ਉਹਨਾਂ ਦੀ ਰਹਿੰਦੀ ਹੈ, ਤਾਂ ਉਹ ਕਿਸ ਤਰ੍ਹਾਂ ਦਾ ਰੋਲ ਹੁੰਦਾ ਉਹਨਾਂ ਦਾ? ਤਕਰੀਬਨ 1 ਸਾਲ ਪਹਿਲੇ ਮੇਰੇ ਕੋਲ ਇੱਕ ਲੇਡੀ ਆਈ ਸੀ ਜੋ ਕਿ 75 ਈਅਰਸ ਦੀ ਸੀਗੀ, ਬਿਲਕੁਲ ਫਿਟ ਸੀਗੀ, ਬਟ ਮੋਟਾਪਾ ਬਹੁਤ ਜ਼ਿਆਦਾ ਸੀ ਜਿਹਦੇ ਕਰਕੇ ਉਹ ਗਾਰਡਨਿੰਗ ਨਹੀਂ ਕਰ ਸਕ ਰਹੀ ਸੀ, ਕਿਤੇ ਆ ਜਾ ਨਹੀਂ ਸਕਦੀ ਸੀ, ਉਹਦੀ ਡਾਟਰ ਵੀ ਬਹੁਤ ਵਰਿਡ ਸੀਗੀ, ਅਤੇ ਉਹਦੇ ਅਸੀਂ ਇਹ ਸਰਜਰੀ ਕੀਤੀ ਸੀਗੀ। ਉਹ ਤਕਰੀਬਨ 127 kg ਦੀ ਸੀ, ਅੱਜ ਉਹਦਾ weight ਤਕਰੀਬਨ 70 kg ਹੈਗੀ ਹੈ, ਅਤੇ ਉਹ ਕਾਫੀ ਖੁਸ਼ ਹੈ ਕਿਉਂਕਿ ਉਹ ਕਹਿੰਦੇ ਹੁਣ ਮੈਂ ਦੁਬਾਰਾ ਤੋਂ ਗਾਰਡਨਿੰਗ ਸਟਾਰਟ ਕਰਤੀ ਹੈਗੀ ਹੈ, ਮੈਂ ਬਾਹਰ ਘੁੰਮ ਫਿਰ ਸਕਦੀ ਹਾਂ, ਸੋਸ਼ਲਾਈਜ਼ ਕਰਦੀ ਹੈਗੀ ਹੈ, ਅਤੇ ਉਹਦੀ ਡਾਟਰਸ ਵੀ ਬਹੁਤ ਖੁਸ਼ ਹੈ ਕਿਉਂਕਿ ਉਹਨਾਂ ਦਾ ਜਿਹੜਾ ਕੰਸਰਨ ਸੀਗਾ ਆਪਣੀ ਮਦਰ ਲਈ ਉਹ ਸੈਟਲ ਹੋ ਗਿਆ, ਅਤੇ ਐਲਡਰਲੀ 'ਚ ਵੀ ਕਈ ਵਾਰੀ ਕਰਨੀ ਪੈ ਸਕਦੀ ਹੈਗੀ। ਓਕੇ। ਔਰ ਅਸੀਂ ਦੇਖਿਆ ਹੈ ਕਿ ਲੋਕ ਸਰਜਰੀ ਕਰਵਾਉਂਦੇ ਨੇ, ਸਰਜਰੀ ਕਰਵਾਉਣ ਤੋਂ ਬਾਅਦ ਚਲੋ ਇੰਪੈਕਟ ਹੁੰਦਾ ਹੈ, ਰਿਜ਼ਲਟ ਦਿਖਦੇ ਨੇ, ਬਟ ਉਸ ਤੋਂ ਬਾਅਦ ਕੀ ਹੁੰਦਾ, ਸਮਟਾਈਮਸ ਥੋੜ੍ਹੇ ਟਾਈਮ ਬਾਅਦ ਉਹ ਪਾ ਕੇ ਉਹ ਪ੍ਰੋਬਲਮ ਦੁਬਾਰਾ ਤੋਂ ਕ੍ਰੀਏਟ ਹੁੰਦੀ ਹੈ, ਕਿਉਂਕਿ ਕਈ ਲੋਕ ਸਮਝਦੇ ਨੇ ਕਿ ਜੇਕਰ ਸਰਜਰੀ ਕਰਵਾ ਲਈ ਤਾਂ ਹੁਣ ਕੰਮ ਡਨ ਹੋ ਗਿਆ, ਹੁਣ ਨਾ ਤਾਂ ਐਕਸਰਸਾਈਜ਼ ਕਰਨ ਦੀ ਲੋੜ ਹੈ, ਨਾ ਤਾਂ ਡਾਈਟ ਵੱਲ ਧਿਆਨ ਦੀ ਲੋੜ ਹੈ, ਕਿਉਂਕਿ ਅਸੀਂ ਸਰਜਰੀ ਕਰਵਾਈ, ਅਸੀਂ ਇੰਨੇ ਪੈਸੇ ਲਗਾ ਦਿੱਤੇ ਨੇ। ਅਤੇ ਇਹ ਵੀ ਇੱਕ ਮੈਨੂੰ ਲੱਗਦਾ ਕਿ ਗਲਤ ਧਾਰਨਾ ਹੈ ਕਿ ਜੇਕਰ ਅਸੀਂ ਸਰਜਰੀ ਕਰਵਾ ਲਈ ਤਾਂ ਉਸ ਤੋਂ ਬਾਅਦ ਧਿਆਨ ਦੇਣ ਦੀ ਲੋੜ ਨਹੀਂ ਹੈ। ਸਾਨੂੰ ਹਮੇਸ਼ਾ ਇਹ ਸਿਖਾਇਆ ਗਿਆ ਹੈ ਅਤੇ ਸਾਡੀ ਬੁੱਕ 'ਚ ਵੀ ਇਹੀ ਲਿਖਿਆ ਗਿਆ ਕਿ ਉਹਦੀ ਸਰਜਰੀ ਕਰਨੀ ਹੈ ਜੋ ਕਿ ਇਸ ਸਰਜਰੀ ਨੂੰ ਅੰਡਰਸਟੈਂਡ ਕਰੇ, ਪਹਿਲੀ ਗੱਲ। ਦੂਜਾ, ਵਜਨ ਘਟਾਉਣ ਲਈ ਮੋਟੀਵੇਟਡ ਹੋਏ, ਉਹਨੂੰ ਪਤਾ ਹੈ, ਉਹਦੀ ਦਿਲ ਤੋਂ ਇੱਛਾ ਹੋਏ ਕਿ ਮੈਂ ਪਤਲੇ ਹੋਣਾ ਹੈਗਾ, ਕਿਉਂਕਿ ਇਹ ਲਾਈਫ ਸਟਾਈਲ ਮੋਡੀਫਿਕੇਸ਼ਨ ਸਰਜਰੀ ਹੈ, ਇਟ ਇਜ਼ ਨਾਟ ਅ ਪਰਮਾਨੈਂਟ ਕਿਉਰ ਟੂ ਯੋਰ ਓਬੇਸਿਟੀ, ਕਿ ਅੱਜ ਤੁਸੀਂ 140 ਕਿਲੋ ਦੇ ਹੋ, ਅਸੀਂ ਤੁਹਾਨੂੰ 70 ਕਿਲੋ ਦਾ ਬਣਾ ਦਾਂਗੇ, 1 ਸਾਲ ਦੇ ਅੰਦਰ ਤੁਸੀਂ 70 ਕਿਲੋ ਆ ਜਾਓਗੇ। ਹੁਣ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰਨਾ, ਤਾਂ ਮੇਨਟੇਨ ਕਿੱਦਾਂ ਕਰੋਗੇ? ਤੁਸੀਂ ਇੱਕ ਵਧੀਆ ਗੱਡੀ ਖਰੀਦ ਕੇ ਲੈ ਕੇ ਆਉਂਦੇ ਹੋ, ਤੁਸੀਂ ਬੈਸਟ ਤੋਂ ਬੈਸਟ ਲੈ ਕੇ ਆਉਂਦੇ ਹੋ, ਮਰਸਡੀਜ਼ ਲੈ ਕੇ ਆਉਂਦੇ ਹੋ, ਤੁਸੀਂ ਆਡੀ ਖਰੀਦਦੇ ਹੋ, ਤੁਸੀਂ BMW ਖਰੀਦਦੇ ਹੋ, ਜਾਂ ਕੋਈ ਵੀ ਕਮਰਸ਼ੀਅਲ ਵਹੀਕਲ ਖਰੀਦਦੇ ਹੋ, ਅੱਛਾ, ਤੁਸੀਂ ਉਹਨੂੰ ਮੇਨਟੇਨ ਕਰਨ ਲਈ ਵੀ ਰੈਗੂਲਰ ਸਰਵਿਸ ਕਰਾਉਂਦੇ ਹੋ, ਤੁਸੀਂ ਗੱਡੀ ਨੂੰ ਸਾਫ਼ ਕਰਵਾਉਂਦੇ ਹੋ, ਸਾਫ਼ ਰੱਖਦੇ ਹੋ। ਜੇ ਉਹਨੂੰ ਵੀ ਮੇਨਟੇਨ ਨਹੀਂ ਕਰੋਗੇ ਤਾਂ ਉਹ ਵੀ ਇੱਕ ਆਮ ਗੱਡੀ ਵਾਂਗੂ ਬਣ ਜਾਏਗੀ। ਡਾਕਟਰ ਆਸ਼ੀਸ਼, ਇੱਕ ਬੜਾ ਕਾਮਨ ਜਿਹਾ ਸਵਾਲ ਹੈ, ਖਾਸ ਤੌਰ ਤੇ ਅਸੀਂ ਦੇਖਿਆ ਕਿ ਕਈ ਲੋਕ ਬਹੁਤ ਮੋਟੇ ਹੁੰਦੇ ਨੇ, ਪਰ ਉਹਨਾਂ ਦੀ ਇੱਕ ਸ਼ਿਕਾਇਤ ਹੁੰਦੀ ਕਿ ਅਸੀਂ ਤਾਂ ਜ਼ਿਆਦਾ ਖਾਂਦੇ ਵੀ ਨਹੀਂ ਆ, ਬਟ ਫਿਰ ਵੀ ਪਤਾ ਨਹੀਂ ਸਾਨੂੰ ਕਿਉਂ ਲੱਗਦਾ ਹੈ। ਔਰ ਕਈ ਲੋਕ ਬਹੁਤ ਪਤਲੇ ਹੁੰਦੇ ਨੇ ਔਰ ਉਹਨਾਂ ਦੀ ਡਾਈਟ ਬਹੁਤ ਹੁੰਦੀ ਹੈ, ਬਟ ਉਹਨਾਂ ਨੂੰ ਕੋਈ ਲੱਗਦਾ ਨਹੀਂ ਹੈ। ਤਾਂ ਇਹ ਜਿਹੜੇ ਘੱਟ ਖਾਣ ਵਾਲੇ, ਤਾਂ ਉਹ ਮੋਟਾਪੇ ਦੇ ਨਾਲ ਉਹ ਕਿਸ ਤਰ੍ਹਾਂ ਦਾ ਕਨੈਕਸ਼ਨ ਹੈ? ਮੈਨੂੰ ਸਾਰੇ ਪੇਸ਼ੈਂਟਸ ਆ ਕੇ ਇਹੀ ਕਹਿੰਦੇ ਜੀ, ਮੈਂ 220 ਕਿਲੋ ਦਾ ਪੇਸ਼ੈਂਟ ਆਪਰੇਟ ਕੀਤਾ ਸੀ, ਉਹ ਵੀ ਇਹੀ ਕਹਿੰਦਾ ਸੀ, ਉਹਦੀ ਵਾਈਫ ਕਹਿ ਰਹੀ ਸੀ ਕਿ ਜੀ ਇਹ ਤਾਂ ਖਾਣਾ ਹੀ ਨਹੀਂ ਖਾਂਦੇ, ਇਹ ਤਾਂ 1 ਰੋਟੀ ਖਾਂਦੇ ਆ, 1.5 ਰੋਟੀ ਖਾਂਦੇ ਆ, ਸਾਨੂੰ ਤਾਂ ਲੱਗਦਾ ਕੋਈ ਰੈਸਟੋਰੈਂਟ ਕੋਈ ਨਾਲ ਵਾਲੀ ਟੇਬਲ 'ਚ ਵੀ ਖਾ ਰਿਹਾ, ਉਹਨਾਂ ਦਾ ਵੀ ਖਾਣਾ ਇਹਨਾਂ ਨੂੰ ਲੱਗ ਜਾਂਦਾ ਹੈਗਾ। ਹਾਂ, ਇਹ ਬਿਲਕੁਲ ਇੱਕ ਗਲਤ ਮਿਥ ਹੈਗਾ। ਐਕਚੁਅਲੀ ਵਾਈਫ ਨੂੰ ਪਤਾ ਹੀ ਨਹੀਂ ਕਿ ਉਹ ਸਾਰਾ ਦਿਨ ਕੀ ਖਾਂਦਾ ਹੈਗਾ। ਕਾਫੀ ਚੀਜ਼ਾਂ ਇਹੋ ਜਿਹੀ ਖਾਂਦੇ ਜੋ ਘਰ ਦੇ ਬਾਹਰ ਖਾਂਦੇ ਆ, ਅਤੇ ਵਾਈਫ ਨੂੰ ਉਸ ਚੀਜ਼ ਦਾ ਆਈਡੀਆ ਨਹੀਂ ਹੈ, ਪੇਰੈਂਟਸ ਨੂੰ ਕੋਈ ਆਈਡੀਆ ਨਹੀਂ ਹੈ ਬੱਚੇ ਬਾਹਰ ਜਾ ਕੇ ਕਿੰਨਾ ਜੰਕ ਫੂਡ ਖਾ ਕੇ ਆਉਂਦੇ ਹੈ, ਅਤੇ ਵਾਪਸ ਆ ਕੇ ਮਦਰ ਨੇ ਫਿਰ ਖਾਣਾ ਖਿਲਾਣਾ ਉਹਨਾਂ ਨੂੰ, ਤਾਂ ਉਸ ਕੇਸਿਸ 'ਚ ਤਾਂ ਵਜ਼ਨ ਵਧਣਾ ਹੀ ਹੈਗਾ। ਅਤੇ ਖਾਣਾ ਇੱਕ ਫੈਕਟਰ ਹੈਗਾ ਓਬੇਸਿਟੀ ਦਾ, ਮਗਰ ਤੁਸੀਂ ਕੀ ਖਾਂਦੇ ਹੋ ਦੈਟ ਇਜ਼ ਇੰਪੋਰਟੈਂਟ, ਕਿ ਕੀ ਖਾਂਦੇ ਹੋ। ਤੁਸੀਂ 10 ਵਾਰੀ ਸਨੈਕਿੰਗ ਕਰ ਰਹੇ ਹੋ ਤਾਂ ਤੁਸੀਂ ਉਹਨੂੰ ਖਾਣਾ ਨਹੀਂ ਮੰਨਦੇ, ਮਗਰ ਬੋਡੀ ਤਾਂ ਮੰਨਦੀ ਹੈਗੀ, ਬੋਡੀ 'ਚ ਤਾਂ ਕੈਲਰੀਜ਼ ਜਾ ਰਹੀ ਹੈਗੀ। ਬਿਲਕੁਲ। ਔਰ ਜਾਂਦੇ ਡਾਕਟਰ ਆਸ਼ੀਸ਼, ਤੁਸੀਂ ਬਹੁਤ ਸਾਰੇ ਕੇਸਿਸ ਹੈਂਡਲ ਕੀਤੇ ਹੋਣਗੇ, ਬਹੁਤ ਸਾਰੀਆਂ ਸਰਜਰੀਜ਼ ਕੀਤੀਆਂ ਹੋਣਗੀਆਂ, ਕੋਈ ਇੱਕ ਕੇਸ ਜਿਹੜਾ ਵਿਚ ਇਜ਼ ਵੈਰੀ ਕਲੋਜ਼ ਟੂ ਯੂ ਜਾਂ ਵੈਰੀ ਮੈਮੋਰੇਬਲ ਕਿ ਤੁਹਾਨੂੰ ਲੱਗੇ ਕਿ ਹਾਂ ਇਹ ਮੈਨੂੰ ਕਦੇ ਨਹੀਂ ਭੁੱਲ ਸਕਦਾ? ਮੇਰੇ ਲਈ ਪਿਛਲੇ 12 ਸਾਲ 'ਚ ਜਿੰਨੇ ਵੀ ਮੈਂ ਓਬੇਸਿਟੀ ਦੀ ਸਰਜਰੀਜ਼ ਕੀਤੀਆਂ ਹੈ, ਜਿੰਨੇ ਵੀ ਮੇਰੇ ਪੇਸ਼ੈਂਟਸ ਆਏ, ਉਹ ਮੇਰੇ ਲਈ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਬਣ ਗਏ ਹੈ ਸਾਰੇ, ਬਹੁਤ ਹੀ ਸਾਰੇ ਕਲੋਜ਼ ਫਰੈਂਡਸ ਬਣ ਗਏ ਹੈਗੇ ਹੈ, ਅਤੇ ਇੰਨੇ ਕਲੋਜ਼ ਫੈਮਿਲੀ ਮੈਂਬਰਸ ਬਣ ਗਏ ਕਿ ਮੇਰੇ ਲਈ ਖਾਣਾ ਵੀ ਬਣਾ ਕੇ ਲੈਂਦੇ ਹੈ, ਕਹਿੰਦੇ ਕਿ ਅਸੀਂ ਹੁਣ ਇਹ ਚੀਜ਼ ਨਹੀਂ ਖਾਵਾਂਗੇ ਲੇਕਿਨ ਤੁਹਾਡੇ ਲਈ ਅਸੀਂ ਬਣਾਵਾਂਗੇ। ਅਤੇ ਇੱਕ ਇਹੋ ਜਿਹੇ ਬਹੁਤ ਸਾਰੀ ਸਟੋਰੀਜ਼ ਹੈ ਜੀ, ਉਹ ਮੇਰੇ ਨਾਲ ਬਹੁਤ ਸ਼ੇਅਰ ਕਰਦੇ ਕਈ ਵਾਰੀ ਜਦੋਂ ਇਮੋਸ਼ਨਲ ਹੋ ਜਾਂਦੇ, ਜਦੋਂ ਉਹਨਾਂ ਦੀ ਲਾਈਫ ਚੇਂਜ ਹੁੰਦੀ ਹੈਗੀ ਹੈ। ਅਤੇ ਇੱਕ ਲੇਡੀ ਸੀਗੀ, ਉਹਨੇ ਮੈਨੂੰ ਦੱਸਿਆ ਕਿ ਮੈਂ ਤੁਹਾਡੇ ਕੋਲ ਆਉਣ ਤੋਂ ਪਹਿਲੇ 2 ਵਾਰੀ ਸੁਸਾਈਡ ਦੀ ਅਟੈਂਪਟ ਕੀਤੀ ਸੀ, ਕਿਉਂਕਿ ਮੈਂ ਆਪਣੇ ਮੋਟਾਪੇ ਤੋਂ ਬਹੁਤ ਪਰੇਸ਼ਾਨ ਸੀਗੀ। ਅਤੇ
ਉਹਦੀ ਮੈਂ ਵੀਡੀਓ ਈਵਨ YouTube ਤੇ ਵੀ ਲੋਡ ਕੀਤੀ ਹੈਗੀ ਹੈ ਕਿ ਜਿੱਥੇ ਉਹਨੇ ਦੱਸੀ ਇਹ ਗੱਲ। ਉਹ ਕਹਿੰਦੀ ਸੀ ਕਿ ਮੈਂ ਪਹਿਲੀ ਵਾਰੀ ਆਪਣਾ ਘਰ ਕੋਈ ਸੀਗਾ ਨਹੀਂ, ਤੇ ਮੈਂ ਸਾਰਾ ਘਰ ਬੰਦ ਕਰਕੇ ਪੱਖੇ ਦੇ ਕੁੰਡੇ ਦੇ ਉੱਤੇ ਆਪਣਾ ਦੁਪੱਟਾ ਚੱਦਰ ਬੰਨ੍ਹ ਲਈ, ਤੇ ਉਹਨੂੰ ਫਾਂਸੀ ਦਾ ਫੰਦਾ ਬਣਾ ਕੇ ਮੈਂ ਲਟਕਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹੋ ਜਿਹੀ ਲਾਈਫ ख़त्म ਕਰ ਲਵਾਂ। ਨਾ ਮੈਂ ਬਾਹਰ ਜਾ ਸਕਦੀ ਹਾਂ, ਨਾ ਮੈਂ ਅੱਛਾ ਕੱਪੜਾ ਪਾ ਸਕਦੀ ਹਾਂ, ਇੰਨੀਆਂ ਮੈਨੂੰ ਪ੍ਰੋਬਲਮਸ ਹੈਗੀਆਂ, ਰੋਜ਼ ਡਾਕਟਰਾਂ ਕੋਲ ਜਾਂਦੀ ਹੈਗੀਆਂ, ਇੰਨਾ ਖਰਚਾ ਹੁੰਦਾ ਰੋਜ਼ ਦਾ। ਤੇ ਕਹਿੰਦੀ ਮੇਰਾ ਉਸ ਚੀਜ਼ ਲਈ ਰੱਬ ਨੇ ਵੀ ਸਾਥ ਨਹੀਂ ਦਿੱਤਾ। ਜਿੱਦਾਂ ਹੀ ਮੈਂ ਲਟਕਣ ਦੀ ਕੋਸ਼ਿਸ਼ ਕੀਤੀ, ਉਹ ਪੱਖੇ ਦਾ ਕੁੰਡਾ ਡਿੱਗ ਗਿਆ ਥੱਲੇ ਮੇਰੇ ਵਜਨ ਕਰਕੇ। ਫਿਰ ਉਹਦੇ ਤਕਰੀਬਨ 2 ਮਹੀਨੇ ਬਾਅਦ ਉਹਨੇ ਫਿਰ ਸੁਸਾਈਡ ਅਟੈਂਪਟ ਕੀਤੀ, ਤੇ ਉਹ ਆਪਣੇ ਘਰ ਦੇ ਛੱਤ ਤੇ ਟੈਰੇਸ ਤੇ ਗਈ, ਜਿੱਥੇ ਕਿ ਉਹਨੇ ਫਿਰ ਕੋਈ ਸਰੀਆ ਦੇਖਿਆ ਜੋ ਕਿ ਕਾਫੀ ਸਟਰੋਂਗ ਸੀਗਾ। ਉਹਦੇ ਨਾਲ ਫਿਰ ਉਹਨੇ ਰੱਸੀ ਬੰਨੀ ਜਾਂ ਚੁੰਨੀ ਬੰਨੀ, ਜੋ ਵੀ ਬੰਨਿਆ, ਫਿਰ ਉਹਨੇ ਲਟਕਣ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਪੈਰ ਦਾ ਫ੍ਰੈਕਚਰ ਹੋ ਗਿਆ ਕਿਉਂਕਿ ਉਹ ਕੱਪੜਾ ਵੀ ਫਟ ਗਿਆ। ਤੇ ਦੋਨੋਂ ਟਾਈਮ ਉਹਦੀ ਅਟੈਂਪਟ ਫੇਲ ਹੋ ਗਈ ਸੁਸਾਈਡ ਦੀ। ਤੇ ਅੱਜ ਉਹ ਆਪਣੇ ਆਪ ਨੂੰ ਦੇਖਦੀ ਹੈ, ਉਹ 128 ਕਿਲੋ ਦੀ ਸੀਗੀ, ਅੱਜ ਉਹ 65 ਕਿਲੋ ਦੀ ਹੈਗੀ ਹੈ। ਤੇ ਅੱਜ ਉਹ ਆਪਣੇ ਆਪ ਨੂੰ ਦੇਖਦੀ ਹੈ, ਤੇ ਉਹ ਕਹਿੰਦੀ ਹੈ ਕਿ ਸ਼ਾਇਦ ਇਸੇ ਕਰਕੇ ਰੱਬ ਨੇ ਮੈਨੂੰ ਬਚਾ ਲਿਆ ਕਿ ਮੇਰਾ ਮੋਟਾਪੇ ਦਾ ਇਲਾਜ ਹੋਣਾ ਸੀ ਕਿਸੇ ਦਾ। ਇਹ ਤਾਂ ਬਿਲਕੁਲ ਅ ਸਮਾਲ ਇਨੀਸ਼ੀਏਟਿਵ ਕੈਨ ਚੇਂਜ ਯੋਰ ਲਾਈਫ। ਬਸ ਆਲ ਯੂ ਕੈਨ ਡੂ ਦਿਸ ਕਿ ਤੁਸੀਂ ਸ਼ੁਰੂਆਤ ਕਰਨੀ ਹੈ ਖੁਦਕੁਸ਼ੀ ਦੀ ਨਹੀਂ, ਬਲਕਿ ਸ਼ੁਰੂਆਤ ਕਰਨੀ ਹੈ ਉਹਨਾਂ ਚੀਜ਼ਾਂ ਦੀ ਦੇਖਣ ਦੀ ਕਿ ਕਿੱਥੇ ਪ੍ਰੋਬਲਮ ਹੈ ਔਰ ਉਸ ਪ੍ਰੋਬਲਮ ਦਾ ਹੱਲ ਕਿਸ ਤਰ੍ਹਾਂ ਕੀਤਾ ਜਾ ਸਕਦਾ, ਕਿਉਂਕਿ ਕੋਈ ਵੀ ਸਮੱਸਿਆ ਅਜਿਹੀ ਨਹੀਂ ਹੁੰਦੀ ਜਿਸ ਤੋਂ ਨਿਜਾਤ ਨਾ ਪਾਈ ਜਾ ਸਕੇ। ਤਾਂ ਮੋਟਾਪਾ ਇੱਕ ਸਮੱਸਿਆ ਜ਼ਰੂਰ ਹੈ, ਅੱਗੋਂ ਸਮੱਸਿਆਵਾਂ ਨੂੰ ਜਨਮ ਵੀ ਦਿੰਦਾ ਹੈ, ਪਰ ਇਸ ਸਮੱਸਿਆ ਦਾ ਵੀ ਹੱਲ ਹੈ। ਤਾਂ ਉਹ ਹੱਲ ਡਾਕਟਰ ਆਸ਼ੀਸ਼ ਨੇ ਬਹੁਤ ਬਖੂਬੀ ਦੱਸਿਆ ਕਿ ਕਿਹੜੇ ਤਰੀਕੇ ਨੇ। ਜੇਕਰ ਤੁਸੀਂ ਸਰਜਰੀ ਵੀ ਕਰਵਾਉਣੀ ਹੈ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਸਰਜਰੀ ਸੇਫ ਹੱਥਾਂ ਦੇ ਵਿੱਚ ਕਰਾਓ। ਬਸ ਹਾਂ, ਡਾਕਟਰ ਆਪਣਾ ਚੂਜ਼ ਕਰਨ ਵੇਲੇ ਤੁਸੀਂ ਇਹ ਜ਼ਰੂਰ ਖਿਆਲ ਦੇ ਵਿੱਚ ਰੱਖੋ ਕਿ ਕਿੰਨਾ ਐਕਸਪੀਰੀਅੰਸ ਉਹਨਾਂ ਦੇ ਕੋਲ ਹੈ ਔਰ ਉਹਨਾਂ ਦਾ ਬੈਕਗਰਾਉਂਡ ਕਿਸ ਤਰ੍ਹਾਂ ਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਤਮਾਮ ਜੇਕਰ ਧਿਆਨ ਦੇ ਵਿੱਚ ਰੱਖੋਗੇ ਤਾਂ ਅਜਿਹੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਕੇ ਇੱਕ ਹੈਲਦੀ ਲਾਈਫ ਸਟਾਈਲ ਨੂੰ ਜ਼ਰੂਰ ਅਪਣਾਓ ਔਰ ਐਕਸਰਸਾਈਜ਼ ਨੂੰ, ਹੈਲਦੀ ਡਾਈਟ ਨੂੰ ਆਪਣੇ ਇੱਕ ਲਾਈਫ ਸਟਾਈਲ ਦਾ ਹਿੱਸਾ ਜ਼ਰੂਰ ਬਣਾਓ ਤਾਂ ਜੋ ਜ਼ਿੰਦਗੀ ਖੁਸ਼ਹਾਲ ਤਰੀਕੇ ਦੇ ਨਾਲ ਜੀ ਸਕੋ। ਬਹੁਤ ਬਹੁਤ ਸ਼ੁਕਰੀਆ ਡਾਕਟਰ ਆਸ਼ੀਸ਼ ਅਹੂਜਾ। ਥੈਂਕ ਯੂ।